मत मंद अजान, अबहुं कछु न जानदा, सतगुर मेहरवान, अपना जस करवाए लवो। हो मत मंद अजान, अबहुं कछु न जानदा, सतगुर मेहरवान, अपना जस करवाए लवो। सतनाम श्री वाहे गुरु साहिब जीओ, मंगिर माहे सोहंदिया, हर फिर संग बैठड़िया, तिनकी शोभा क्या गणी, जे साहिब मिलड़िया, मंगिर माहे सोहंदिया, हर फिर संग बैठड़िया, तिनकी शोभा क्या गणी, जे साहिब मिलड़िया, तान मन मौलिया राम स्यो, संग साध सहेलड़िया, साधना ने बाहरी से रहन अकेलड़िया, तेन दुख न कबहु उत्तरे, से जम के वास पड़िया, रतन जबे हर लाल हर कंठ तिना जड़िया, नानक बंश धूड़ तिन प्रभ सरणी दर पड़िया, मंगिर प्रभ आराधना बहुड़ ना जनमड़िया, नानक बंश धूड़ तिन प्रभ सरणी दर पड़िया, मंगिर प्रभ आराधना बहुड़ ना जनमड़िया, मंगिर माहे सोहंदिया। वाहेगुरु जी का खालसा, वाहेगुरु जी की फतेह। परम सन्मान योग सतगुरां दे साजी नवाजी गुरु खालसा गुरु संगत जीओ, आपां सारे ही गुरसिख नगर निवासी इलाका निवासी और गुरु घर के अंदर रहते हुए समूह गुरसिख
अपने सारियां दे बड़े उत्तम उत्कृष्ट भाग हन जो असी साहिब श्री गुरु नानक देव महाराज जी दे इस पावन पवित्र चलाए हुए सिख धर्म दे अंदर जन्म लै करके अपने जीवन नूं बतीत ही नहीं कर रहे सगों अपने जीवन नूं आपां गुरु की दरबार दी गुरु के लंगर दी पढ़न पढ़ाउण दी सेवा विच लग करके अपने जीवन नूं सफलियां कर रहे हां। उत्थे ही अज दा जो पावन पवित्र जो साहिब श्री गुरु अर्जुन देव महाराज जी द्वारा चलाया होया पावन दिहाड़ा जिस नूं आपां सत्कार दे नाल संगरान दा पहला दिन आखदे हां, जिस दे अंदर जिहड़ा सूरज है, जिहड़े नक्षत्र हन, चंद्रमा है, ये अपने जिहड़े एक भाग तो उठ करके दूसरे भाग विच जांदा है। जिस प्रकार ये जिहड़ा माघ दा महीना मगर दा महीना अज शुरू हो रहा है, ये हिमकर जिहड़ी रुत है इस दा पहला महीना है। आपां गुरसिख इस पावन दिहाड़े दे अंदर एकत्रित हो रहे हाँ, जिथे आपां पावन दरबार दे अंदर जुड़ मिल बैठ करके गुरु के ग्रंथी सिंघां दे पासों पावन गुरबाणी दे जाप सुने, गुरु के कीर्तनियां गुरसिखां दे पासों जो पावन पवित्र कीर्तन है जिस नूं इस संसार दे अंदर, क्योंकि एक कोई गौण वस्तु हुंदी है, एक हुंदी है मुख वस्तु, ते जेडे बाकी साधन ने उन्हां नूं गौण साधन करके गुरबाणी दे अंदर वर्णन कीता है, पर जेड़ा ये कीर्तन है साज द्वारा, तंती साजां द्वारा, हारमोनीयम द्वारा गुरबाणी नूं गायन करना, इस नूं पावन गुरबाणी दे अंदर लिखिया होया कि कलयुग मैं कीर्तन प्रधाना। जिथे पावन गुरबाणी दे अंदर कीर्तन दी महानता सतगुरां ने दर्शाई है, उत्थे नाल ही जेड़े सेवा और सिमरन और इस दे नाल नाल गुरबाणी गावह भाई ओह सफल सदा सुखदाई। जेड़ा गुरबाणी नूं चाहे कीर्तन रूप विच, चाहे पाठ रूप विच, चाहे कथा रूप विच गायन करदा है, ओह कहिंदे ओह सफल, उंदा इस संसार दे विच आया होया सफला हुंदा है। जां सफल दा अर्थ विद्वान करदे ने सफल, श्रेष्ठ फलां दे ओह सहित हुंदा है। ओह श्रेष्ठ फल केड़ा है? एक तां सब तो वड्डा अज संसार दे अंदर ये फल मन्निया जांदा है कि मन शांत हो जाना। एक तां हुंदा शरीर दा शांत होना, एक हुंदा है मन दा। बहुते जो भी जीव इस संसार दे अंदर जन्म लै के आउंदे ने, ਉਹ ਜਨਮ ਤੋਂ ਲੈ ਕੇ ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ, ਪਰ ਮਨ ਦੀ ਸ਼ਾਂਤੀ ਪ੍ਰਾਪਤੀ ਕਰਦਿਆਂ ਕਰਦਿਆਂ ਆਖਰ ਜਿਹੜਾ ਸਰੀਰ ਹੈ ਉਹ ਹੀ ਸ਼ਾਂਤ ਹੋ ਜਾਂਦਾ, ਅਤੇ ਮਨ ਦੀ ਜਿਹੜੀ ਸ਼ਾਂਤੀ ਉਹ ਪ੍ਰਾਪਤ ਹੁੰਦੀ ਨਹੀਂ। ਇਸ ਲਈ ਸਤਿਗੁਰੂ ਜੀ ਦੇ ਇਹ ਮਹਾਂਵਾਕ ਹਨ ਕਿ ਜਿਹੜਾ ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਗਾਇਨ ਕਰਦਾ ਹੈ, ਉਚਾਰਨ ਕਰਦਾ ਹੈ, ਉਹ ਇੱਕ ਤਾਂ ਸਫਲ ਹੋ ਜਾਂਦਾ ਇਸ ਸੰਸਾਰ ਦੇ ਵਿੱਚ, ਉਸ ਦਾ ਜਿਹੜਾ ਆਇਆ ਹੋਇਆ ਉਹ ਸਫਲਾ ਸਮਝਿਆ ਜਾਂਦਾ ਹੈ, ਅਤੇ ਦੂਸਰਾ ਸੁਖਦਾਈ,
ਉਸ ਨੂੰ ਜਿਹੜੇ ਬਹੁਤੇ ਸੁੱਖ ਹਨ ਉਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸੁੱਖ ਵੀ ਕਿਹੜੇ? ਆਮ ਕਰਕੇ ਦੋ ਤਰ੍ਹਾਂ ਦੇ ਸੁੱਖ ਵਿਦਵਾਨਾਂ ਨੇ ਮੰਨੇ ਨੇ। ਇੱਕ ਹੈ ਅਲਪ ਕਾਲ ਵਾਲਾ ਸੁੱਖ, ਇੱਕ ਹੈ ਦੀਰਘ ਕਾਲ ਵਾਲਾ ਸੁੱਖ। ਜਿਹੜਾ ਸੁੱਖ ਥੋੜ੍ਹੇ ਸਮੇਂ ਦੇ ਅੰਦਰ ਨਾਸ਼ ਹੋ ਜਾਵੇ ਉਸ ਨੂੰ ਆਖਿਆ ਜਾਂਦਾ ਹੈ ਕਿ ਇਹ ਛੋਟਾ ਸੁੱਖ ਹੈ। ਛੋਟਾ ਸੁੱਖ ਕਿਵੇਂ? ਜਿਵੇਂ ਆਪਾਂ ਸਵੇਰੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਅਤੇ ਜਿਹੜਾ ਮਨੁੱਖ ਬੜੇ ਚਿਰਾਂ ਦਾ ਭੁੱਖਾ ਹੋਵੇ ਉਸ ਨੂੰ ਪ੍ਰਸ਼ਾਦਾ ਛੱਕ ਕੇ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਜੇ ਕੋਈ ਤਿਹਾਇਆ ਹੋਵੇ ਤਾਂ ਉਸ ਨੂੰ ਪਾਣੀ ਜਦੋਂ ਮਿਲ ਜਾਵੇ ਉਹਨੂੰ ਸੁੱਖ ਆ ਜਾਂਦਾ। ਜੇ ਕੋਈ ਬਹੁਤਾ ਗਰੀਬ ਲਤਾੜਿਆ ਹੋਵੇ ਉਸ ਨੂੰ ਧਨ ਦੀ ਪ੍ਰਾਪਤੀ ਹੋ ਜਾਵੇ ਉਹਨੂੰ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਇਹ ਜਿਹੜਾ ਸੁੱਖ ਹੈ ਇਹ ਅਲਪ ਸੁੱਖ ਹੈ। ਪਾਵਨ ਗੁਰਬਾਣੀ ਦੇ ਅੰਦਰ ਵਾਕ ਆਉਂਦੇ ਨੇ, ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁੱਖ ਭੰਨੀਐ। ਜਿਹੜਾ ਥੋੜ੍ਹੇ ਸਮੇਂ ਦੇ ਅੰਦਰ ਨਾਸ਼ ਹੋ ਜਾਵੇ, ਇੱਕ ਸਮੇਂ ਉਹ ਵਿਆਪਦਾ ਹੈ ਦੂਸਰੇ ਸਮੇਂ ਨਾਸ਼ ਹੋ ਜਾਂਦਾ, ਐਸਾ ਜਿਹੜਾ ਸੁੱਖ ਹੈ ਉਸ ਨੂੰ ਅਲਪ ਸੁੱਖ ਗੁਰਬਾਣੀ ਨੇ ਬਿਆਨ ਕੀਤਾ। ਅਤੇ ਇੱਕ ਜਿਹੜਾ ਸੁੱਖ ਹੈ ਉਹ ਹੁੰਦਾ ਸਦੈਵੀ ਕਾਲ ਰਹਿਣ ਵਾਲਾ। ਉਹ ਫਿਰ ਪਾਵਨ ਗੁਰਬਾਣੀ ਨੂੰ ਉਹ ਸਫਲ ਸਦਾ ਸੁਖਦਾਈ, ਉਹ ਸੁਖਦਾਈ ਤਾਂ ਹੁੰਦਾ ਜੇ ਉਹ ਗੁਰਬਾਣੀ ਗਾਵਹਿ ਭਾਈ। ਦੇਖੋ ਸਤਿਗੁਰੂ ਜੀ ਕੈਸੀ ਉੱਚੀ ਬਿਰਤੀ ਵਾਲੇ ਪਰਮੇਸ਼ਰ ਦਾ ਰੂਪ ਹਨ ਕਿ ਇੱਕ ਆਪਾਂ ਆਮ ਜਿਹੇ ਮਨੁੱਖ ਹਾਂ ਅਤੇ ਸਾਨੂੰ ਵੀ ਜੇ ਉਪਦੇਸ਼ ਕਰਦੇ ਨੇ, ਗੁਰਸਿੱਖਾਂ ਨੂੰ ਜਦੋਂ ਵੀ ਉਪਦੇਸ਼ ਕਰਦੇ ਨੇ ਅਤੇ ਉਹ ਇਹ ਨਹੀਂ ਕਿ ਹਰ ਵੇਲੇ ਤਾੜ ਕੇ ਹੀ ਉਪਦੇਸ਼ ਕਰਦੇ ਨੇ, ਆਪਣੇ ਭਰਾ ਬਣਾ ਕਰਕੇ। ਦੇਖੋ ਐਸੇ ਪਰਮੇਸ਼ਰ ਵਾਹਿਗੁਰੂ ਦਾ ਸਵਰੂਪ ਸਰਵਗਿਆ ਹੋਣ ਦੇ ਬਾਵਜੂਦ ਵੀ ਸਤਿਗੁਰਾਂ ਦੇ ਵਿੱਚ ਰੱਤਾ ਭਰ ਵੀ ਜਿਹੜਾ ਹੰਕਾਰ ਹੈ, ਮਾਣ ਹੈ, ਈਰਖਾ ਦੁਵੈਸ਼ ਮਨ ਦੇ ਵਿੱਚ ਨਹੀਂ ਆਈ। ਨਹੀਂ ਤਾਂ ਆਮ ਕਰਕੇ ਮਨੁੱਖ ਦਾ ਇਹ ਸੁਭਾਅ ਹੈ, ਜੇ ਕਿਸੇ ਦੇ ਨਾਲੋਂ ਥੋੜ੍ਹਾ ਜਿਹਾ ਪੈਸਾ ਜ਼ਿਆਦਾ ਆ ਜਾਵੇ ਤਾਂ ਉਸ ਦਾ ਮਨੁੱਖ ਹੰਕਾਰ ਕਰ ਬੈਠਦਾ। ਜਾਂ ਮਨੁੱਖ ਦਾ ਇਹ ਸੁਭਾਵ ਹੈ ਕਿ ਜੇ ਕਿਸੇ ਦੇ ਨਾਲੋਂ ਥੋੜ੍ਹੀ ਜਿਹੀ ਵਿੱਦਿਆ ਜ਼ਿਆਦੀ ਆ ਜਾਵੇ ਤਾਂ ਉਸ ਦਾ ਵੀ ਮਨੁੱਖ ਨੂੰ ਹੰਕਾਰ ਹੋ ਜਾਂਦਾ। ਜੇ ਕਿਸੇ ਦੇ ਨਾਲੋਂ ਕੱਪੜੇ ਵਧੀਆ ਪਾਏ ਹੋਣ ਅਤੇ ਪਾਏ ਹੋਏ ਵਧੀਆ ਕੱਪੜਿਆਂ ਦਾ ਵੀ ਮਾਣ ਹੰਕਾਰ ਹੋ ਜਾਂਦਾ। ਪਰ ਜਿਹੜੇ ਸਤਿਗੁਰੂ ਹਨ ਉਹਨਾਂ ਕੋਲ ਗੁਣਾਂ ਦੇ ਵੀ ਉਹ ਖਜ਼ਾਨੇ ਨੇ ਅਤੇ ਉਹਨਾਂ ਤੋਂ ਜਿਹੜੇ ਹੀਰੇ ਜਵਾਹਰਾਤ ਲਾਲ ਪੰਨੇ ਆਦਿਕ ਨੇ ਉਹਨਾਂ ਦੇ ਵੀ ਸਤਿਗੁਰੂ ਜੀ ਰਾਜੇ ਮਹਾਰਾਜੇ ਹਨ। ਪਰ ਫਿਰ ਵੀ ਦੇਖੋ ਜਦੋਂ ਗੁਰਸਿੱਖਾਂ ਨੂੰ ਉਪਦੇਸ਼ ਕਰਦੇ ਹਨ ਕਿ ਭਾਈ ਗੁਰਸਿੱਖੋ ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਸੋ ਇਸ ਪ੍ਰਕਾਰ ਮਨ ਦੀ ਜਿਹੜੀ ਸ਼ਾਂਤੀ ਹੈ ਇਸ ਨੂੰ ਮਨੁੱਖ ਲੋਚਦਾ ਲੋਚਦਾ ਸਰੀਰ ਦੀ ਜਿਹੜੀ ਅਵਸਥਾ ਹੈ ਇਸ ਨੂੰ ਗਵਾ ਬੈਠਦਾ। ਪਰ ਉਹੀ ਜਿਹੜੀ ਮਨ ਦੀ ਸ਼ਾਂਤੀ ਹੈ ਉਹ ਸਾਨੂੰ ਗੁਰੂ ਕੀ ਬਾਣੀ, ਗੁਰੂ ਕੇ ਦਰਬਾਰ ਵਿੱਚ ਆਣ ਕਰਕੇ, ਗੁਰੂ ਕੀ ਸੇਵਾ ਕਰਕੇ ਪ੍ਰਾਪਤ ਹੋ ਸਕਦੀ ਹੈ। ਇਸ ਲਈ ਸਤਿਗੁਰਾਂ ਨੇ ਇਹ ਪਾਵਨ ਵਾਕ ਲਿਖੇ ਹਨ ਕਿ ਬਾਣੀ ਗੁਰੂ ਸ਼ਾਂਤੀ ਉਹੀ ਦੇ ਸਕਦਾ ਹੈ ਜਿਹੜਾ ਗੁਰੂ ਸਰੂਪ ਹੋਵੇ। ਜਿਹੜਾ ਆਪ ਸਮਰੱਥ ਨਹੀਂ ਉਹ ਕਿਸੇ ਨੂੰ ਨਾ ਦਾਤ ਦੇ ਸਕਦਾ, ਨਾ ਉਹਨਾਂ ਨੂੰ ਖੁਸ਼ੀ ਵੰਡ ਸਕਦਾ। ਜਿਵੇਂ ਆਪਾਂ ਲੋਚਦੇ ਹਾਂ ਸੋਚਦੇ ਹਾਂ ਕਿ ਜਿਹੜਾ ਕੋਈ ਫਲਾਣਾ ਮਨੁੱਖ ਹੈ ਉਹ ਆਪਣੀ ਸਹਾਇਤਾ ਕਰ ਦੇਵੇਗਾ, ਪਰ ਜਿਵੇਂ ਪਾਵਨ ਗੁਰਬਾਣੀ ਦੇ ਅੰਦਰ ਇਹ ਵਾਕ ਆਉਂਦੇ ਹਨ ਕਿ ਜਿਤ ਦਿਨ ਵਿਦੇਹ ਬਿਨਸ ਸੀ ਤਿਤ ਵੇਲੇ ਕਹਿਸਨ ਪ੍ਰੇਤ, ਕਿ ਜਿਨ੍ਹਾਂ ਨੂੰ ਅਸੀਂ ਆਪਣੇ ਸਮਝਦੇ ਹਾਂ ਜਦੋਂ ਇਹ ਸਰੀਰ ਸ਼ਾਂਤ ਹੋ ਜਾਂਦਾ ਉਹ ਸਾਨੂੰ ਉਸੇ ਦਿਨ ਤੋਂ ਪ੍ਰੇਤ ਕਹਿਣਾ ਸ਼ੁਰੂ ਕਰ ਦਿੰਦੇ ਨੇ। ਸ਼ਾਇਦ ਆਪ ਨੂੰ ਯਾਦ ਹੋਵੇਗਾ ਕਿ ਮਰੇ ਹੋਏ ਮਨੁੱਖ ਦੇ ਜਿਹੜੇ ਹੱਡੀਆਂ ਨੇ, ਅਸਥੀਆਂ ਨੇ,
ਉਹ ਵੀ ਅਸੀਂ ਘਰ ਦੇ ਵਿੱਚ ਨਹੀਂ ਰੱਖਦੇ। ਉਹ ਵੀ ਆਖਦੇ ਹਾਂ ਕਿ ਗੁਰੂ ਘਰ ਅਸੀਂ ਰੱਖਦੇ ਹਾਂ ਅਤੇ ਕੱਲ੍ਹ ਨੂੰ ਅਸੀਂ ਕਿਸੇ ਨਹਿਰ ਦੇ ਵਿੱਚ ਜਾਂ ਕੀਰਤਪੁਰ ਸਾਹਿਬ ਵਿਖੇ ਪਾ ਆਵਾਂਗੇ। ਅਤੇ ਇਸ ਲਈ ਸਤਿਗੁਰਾਂ ਨੇ ਇਹ ਇੱਕ ਨਿਯਮ ਬੰਨਿਆ ਹੈ ਕਿ ਜਿਹੜਾ ਆਪ ਸਮਰੱਥ ਨਹੀਂ ਉਹ ਕਿਸੇ ਨੂੰ ਖੁਸ਼ੀ ਨਹੀਂ ਦੇ ਸਕਦਾ, ਅਤੇ ਜੇ ਪਰਮੇਸ਼ੁਰ ਸਮਰੱਥ ਹੈ ਅਤੇ ਪਰਮੇਸ਼ੁਰ ਦਾ ਹੀ ਰੂਪ ਸਾਡੇ ਸਤਿਗੁਰੂ ਜੀ ਹਨ, ਅਤੇ ਜਿਹੜੀ ਸਤਿਗੁਰਾਂ ਦੇ ਦੁਆਰਾ ਉਚਾਰਨ ਕੀਤੀ ਹੋਈ ਗੁਰਬਾਣੀ ਹੈ ਉਹ ਵੀ ਸਮਰੱਥ ਹੈ, ਕਿਉਂਕਿ ਕਾਚੇ ਗੁਰ ਤੇ ਮੁਕਤ ਨਾ ਹੋਈ। ਜਿਹੜਾ ਆਪ ਕੱਚਾ ਹੈ ਉਹ ਕਿਸੇ ਨੂੰ ਸੁੱਖ ਦੀ ਜਾਂ ਮੁਕਤੀ ਦੀ ਪ੍ਰਾਪਤੀ ਨਹੀਂ ਦਵਾ ਸਕਦਾ। ਇਸ ਲਈ ਜਿੱਥੇ ਪਰਮੇਸ਼ੁਰ ਸਮਰੱਥ ਹੈ ਉੱਥੇ ਗੁਰੂ ਵੀ ਸਮਰੱਥ ਹੈ, ਜਿੱਥੇ ਗੁਰੂ ਸਮਰੱਥ ਹੈ ਉੱਥੇ ਗੁਰੂ ਕੀ ਗੁਰਬਾਣੀ ਇਹ ਵੀ ਸਮਰੱਥਾ ਰੱਖਦੀ ਹੈ। ਇਸ ਲਈ ਸਤਿਗੁਰਾਂ ਨੇ ਵਾਕ ਲਿਖੇ ਹਨ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹਿ। ਜਿਹੜੇ ਗੁਰੂ ਹਨ ਉਹ ਬਾਣੀ ਉਚਾਰਦੇ ਨੇ, ਗੁਰਸਿੱਖਾਂ ਦੇ ਤਾਈਂ ਕਹਿਣਾ ਕਰਦੇ ਹਨ, ਗੁਰ ਬਾਣੀ ਕਹਿ ਸੇਵਕ ਜਨ ਮਾਨੈ। ਅਤੇ ਜਿਹੜੇ ਸੇਵਕ ਨੇ ਅਸਲ ਦੇ ਅੰਦਰ, ਜਿਹੜੇ ਸੇਵਕ ਸ਼ਬਦ ਇੱਕ ਆਮ ਸ਼ਬਦ ਹੈ, ਪਰ ਜਦੋਂ ਸੇਵਕ ਬਣਨਾ ਹੋਵੇ ਇਹ ਬੜਾ ਔਖਾ ਔਰ ਕਠਿਨ ਰਸਤਾ ਹੈ, ਕਿਉਂਕਿ ਸੇਵਕ ਬਣਨ ਵੇਲੇ ਜਿਹੜੇ ਸ਼ਬਦ ਨੇ ਉਹ ਚਾਹੇ ਥੋੜ੍ਹੇ ਨੇ ਪਰ ਉਹਨਾਂ ਦਾ ਭਾਵ ਅਸਲ ਦੇ ਵਿੱਚ ਬਹੁਤ ਹੁੰਦਾ ਹੈ। ਉਹ ਕਿਸ ਪ੍ਰਕਾਰ, ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਪਾਵਨ ਜਿਹੜੀ ਮੁੱਖ ਵਾਕ ਬਾਣੀ ਹੈ ਉਸ ਦੇ ਅੰਦਰ ਬਚਨ ਆਉਂਦੇ ਹਨ ਕਿ ਜਿਹੜਾ ਮੁਰੀਦ ਹੈ, ਸੇਵਕ ਹੈ, ਉਹ ਕਿਵੇਂ ਬਣਿਆ ਜਾਂਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਗੱਲਾਂ ਦੇ ਨਾਲ ਜਾਂ ਜਿਹੜੀਆਂ ਮੁੱਖ ਦੇ ਵਿੱਚੋਂ ਵਿਚਾਰਾਂ ਸੁਣਾ ਕਰਕੇ ਕਿ ਮੇਰਾ ਜੀ ਤੁਹਾਡੇ ਨਾਲ ਬਹੁਤ ਪ੍ਰੇਮ ਹੈ, ਅਸੀਂ ਸਤਿਗੁਰਾਂ ਦੇ ਬਹੁਤ ਨਿਕਟ ਵਰਤੀ ਹਾਂ, ਇਸ ਪ੍ਰਕਾਰ ਕਹਿਣ ਕਰਕੇ ਹੀ ਜਿਹੜਾ ਪ੍ਰੇਮ ਹੈ ਉਹ ਨਹੀਂ ਉਪਜਦਾ। ਕਿਉਂਕਿ ਵਿਦਵਾਨਾਂ ਨੇ ਕੁਝ ਚੀਜ਼ਾਂ ਦਰਸਾਈਆਂ ਹਨ ਜਿਹੜੀਆਂ ਹਮੇਸ਼ਾ ਰਹਿਣ ਵਾਲੀਆਂ ਨੇ। ਇੱਕ ਹੁੰਦਾ ਹੈ ਕਿਸੇ ਦੇ ਨਾਲ ਪ੍ਰੀਤ ਕਰਨੀ, ਇੱਕ ਹੁੰਦਾ ਹੈ ਪ੍ਰੇਮ ਕਰਨਾ। ਜਿਹੜੀ ਪ੍ਰੀਤੀ ਹੈ ਉਹ ਸਮਾਂ ਪਾ ਕੇ ਨਾਸ਼ ਹੋ ਜਾਂਦੀ ਹੈ। ਕੋਈ ਮਨੁੱਖ ਲੋਭ ਲਾਲਚ ਦੇ ਵਿੱਚ ਆਣ ਕਰਕੇ ਕਈ ਕਈ ਰਿਸ਼ਤੇ ਜਿਹੜੇ ਉਹਨਾਂ ਨੂੰ ਖੋ ਬੈਠਦਾ ਹੈ, ਪਰ ਇੱਕ ਪ੍ਰੇਮ ਐਸੀ ਅਵਸਥਾ ਹੈ। ਅਤੇ ਵਿਦਵਾਨ ਪ੍ਰੇਮ ਦਾ ਅਰਥ ਕਰਦੇ ਨੇ ਮੈਂ ਤੋਂ ਪਰੇ, ਜਿਸ ਦੇ ਨਾਲ ਪ੍ਰੇਮ ਹੋਵੇ। ਜਿਵੇਂ ਸਤਿਗੁਰਾਂ ਨੇ ਜੇ ਸਾਨੂੰ ਕੋਈ ਚੰਗਾ ਵਚਨ ਸਾਡੇ ਲਈ ਆਖ ਦਿੱਤਾ ਤਾਂ ਉਹ ਵੀ ਪ੍ਰਵਾਨ ਹੈ, ਜੇ ਕਦੇ ਕੋਈ ਕੌੜਾ ਵਚਨ, ਵਾਹਿਗੁਰੂ, ਜੇ ਕੋਈ ਕਠੋਰ ਵਚਨ ਵੀ ਸਾਡੇ ਤਾਂ ਉਚਾਰ ਦਿੱਤਾ ਤਾਂ ਉਹਦੇ ਲਈ ਵੀ ਅਸੀਂ ਤਤਪਰ ਹੋਈਏ ਉਹਨੂੰ ਪ੍ਰਵਾਨ ਕਰਨ ਦੇ ਲਈ। ਇੱਕ ਤਾਂ ਪ੍ਰੇਮ ਐਸੀ ਚੀਜ਼ ਹੈ ਜਿਹੜੀ ਕਦੇ ਨਾਸ਼ ਨਹੀਂ ਹੁੰਦੀ, ਅਤੇ ਪ੍ਰੇਮ ਦਾ ਉਦਾਹਰਣ ਵੀ ਇਹ ਹੈ ਕਿ ਜਿੱਥੇ ਮੈਂ ਨਾ ਹੋਵੇ, ਜੇ ਕਿਸੇ ਦੇ ਲਈ ਅਸੀਂ ਕੁਝ ਕਰ ਵੀ ਦਿੱਤਾ ਅਤੇ ਉੱਥੇ ਫਿਰ ਮੈਂ ਨਾ ਆਵੇ ਕਿ ਮੈਂ ਕੀਤਾ। ਅਤੇ ਦੂਸਰੀ ਇੱਕ ਆਨੰਦ ਹੈ, ਆਨੰਦ ਇੱਕ ਐਸੀ ਅਵਸਥਾ ਹੈ ਜਿਹੜੀ ਕਦੇ ਨਾਸ਼ ਨਹੀਂ ਹੁੰਦੀ। ਇੱਕ ਹੁੰਦਾ ਹੈ ਸੁੱਖ ਪ੍ਰਾਪਤ ਹੋਣਾ, ਇੱਕ ਹੁੰਦਾ ਹੈ ਆਨੰਦ। ਜਿਹੜਾ ਸੁੱਖ ਹੁੰਦਾ ਹੈ ਇਹ ਘਟਦਾ ਵੱਧਦਾ ਰਹਿੰਦਾ, ਕਦੇ ਇਹ ਘਟ ਜਾਂਦਾ ਕਦੇ ਵੱਧ ਜਾਂਦਾ, ਪਰ ਆਨੰਦ ਇੱਕ ਐਸੀ ਅਵਸਥਾ ਹੈ ਜਿਹੜੀ ਇੱਕ ਰਸ ਬਣੀ ਰਹਿੰਦੀ ਹੈ, ਜਿਸ ਦੇ ਅੰਦਰ ਗਿਰਾਵਟ ਜਾਂ ਇਸ ਦੇ ਵਿੱਚ ਵਾਧਾ ਨਹੀਂ ਹੁੰਦਾ, ਇਹ ਇੱਕ ਰਸ ਬਣੀ ਰਹਿੰਦੀ ਹੈ। ਅਤੇ ਇੱਥੇ ਹੀ ਨਾਲ ਹੀ ਸਤਿਗੁਰਾਂ ਨੇ ਪਾਵਨ ਗੁਰਬਾਣੀ ਦੇ ਅੰਦਰ, ਜੋ ਅੱਜ ਦੇ ਪਾਵਨ ਵਾਕ ਦੇ ਅੰਦਰ ਵੀ, ਕਿ ਮਨੁੱਖ ਜਿਹੜਾ ਵੀ ਇਸ ਸੰਸਾਰ ਦੇ ਵਿੱਚ ਜਨਮ ਲੈ ਕੇ ਆਉਂਦਾ ਉਹ ਕਿਸੇ ਨਾ ਕਿਸੇ ਦੇ ਨਾਲ ਜ਼ਰੂਰ ਜੁੜਿਆ ਹੁੰਦਾ, ਪਰ ਇਸ ਸੰਸਾਰ ਦੇ ਅੰਦਰ ਸੋਭਾ ਕੌਣ ਪਾਉਂਦਾ ਹੈ
ਇਹ ਅੱਜ ਅਸੀਂ ਇਸ ਪਾਵਨ ਸ਼ਬਦ ਦੇ ਵਿੱਚੋਂ ਸਿੱਖਣ ਦਾ ਔਰ ਇਸ ਤੋਂ ਗਿਆਨ ਲੈਣ ਦਾ ਯਤਨ ਕਰਾਂਗੇ। ਇਹ ਜਿਹੜਾ ਮੰਗਰ ਦਾ ਮਹੀਨਾ ਹੈ, ਇਸ ਦੇ ਵੀ ਕੁਝ ਵਿਦਵਾਨ ਮਹਾਂਪੁਰਖ ਇਹ ਅਰਥ ਕਰਦੇ ਹਨ ਕਿ ਮੰਗਰ, ਕਿ ਜਿਹੜਾ ਮੰਗ ਮੈਨੇ ਮੇਰਾ ਘਿਰ ਮੈਨੇ ਘਰ, ਜਿਹੜਾ ਮੇਰਾ ਹਿਰਦੇ ਰੂਪੀ ਘਰ ਹੈ ਉਸ ਦੇ ਅੰਦਰ ਜਦੋਂ ਵਾਹਿਗੁਰੂ ਇੱਕ ਤਾਂ ਹੁੰਦਾ ਹੈ ਸਾਕਸ਼ਾਤ ਪਰਮੇਸ਼ਰ ਦਾ ਇਹ ਸਬੂਤ ਮਿਲ ਜਾਣਾ। ਇੱਕ ਆਮ ਕਰਕੇ ਜਿਹੜੇ ਸ਼ੰਕਾਵਾਦੀ ਲੋਕ ਨੇ ਉਹ ਗੱਲ ਆਖਦੇ ਨੇ ਕਿ ਜੋ ਪਰਮੇਸ਼ਰ ਹੈ ਜੇ ਉਹ ਦਿਸਦਾ, ਜੇ ਉਹ ਹੈ ਤਾਂ ਉਸ ਨੂੰ ਦਿਖਾਉਣਾ ਕਰੋ। ਉਹ ਉਦਾਹਰਣ ਦਿੰਦੇ ਨੇ ਜਿਵੇਂ ਆਪਾਂ ਕੋਈ ਵੀ ਵਸਤੂ ਆਖਦੇ ਹਾਂ ਕਿ ਫਲਾਣੀ ਜਗ੍ਹਾ ਪਈ ਹੈ, ਉਸ ਦਾ ਕੋਈ ਸਬੂਤ ਹੁੰਦਾ। ਇਹ ਜਿਹੜੇ ਤਰਕਸ਼ੀਲ ਸੁਸਾਇਟੀ ਵਾਲੇ ਕੁਝ ਲੋਕ ਹਨ ਉਹ ਵੀ ਇਹ ਦਾਅਵਾ ਕਰਦੇ ਨੇ ਕਿ ਪਰਮੇਸ਼ਰ ਹੈ ਨਹੀਂ, ਪਰ ਇਸ ਦੇ ਕੁਝ ਜਿਹੜੇ ਸਿਆਣੇ ਵਿਦਵਾਨ ਨੇ ਉਹ ਜਵਾਬ ਦਿੰਦੇ ਨੇ ਕਿ ਜਿਵੇਂ ਕੋਈ ਵੀ ਮਕਾਨ, ਕੋਈ ਵੀ ਚੀਜ਼ ਮਸ਼ੀਨ ਬਣਾਉਣ ਲੱਗਿਆਂ ਇੱਕ ਬਣਾਉਣ ਵਾਲੇ ਦੀ ਲੋੜ ਪੈਂਦੀ ਹੈ। ਜੇ ਕੋਈ ਵਸਤੂ ਕ੍ਰੀਏਟ ਹੋਈ ਹੈ ਤਾਂ ਉਹਦਾ ਕ੍ਰੀਏਟਰ ਵੀ ਕੋਈ ਨਾ ਕੋਈ ਹੁੰਦਾ। ਇਸ ਲਈ ਜੇ ਇਹ ਕੁਦਰਤ ਹੀ ਪਰਮੇਸ਼ਰ ਹੈ ਤਾਂ ਕੁਦਰਤ ਨੂੰ ਬਣਾਉਣ ਵਾਲਾ ਕੌਣ ਹੈ? ਜਿਹੜੇ ਵਿਗਿਆਨਿਕ ਨੇ ਉਹ ਪਰਮਾਣੂਆਂ ਤੋਂ ਸ੍ਰਿਸ਼ਟੀ ਦੀ ਪੈਦਾਇਸ਼ ਮੰਨਦੇ ਨੇ, ਪਰ ਜਿਹੜੇ ਪਰਮਾਣੂ ਨੇ ਉਹ ਵੀ ਕਿਸੇ ਨੇ ਤਾਂ ਬਣਾਏ ਹੋਣੇ ਨੇ। ਇਸ ਲਈ ਉਹ ਆਖਦੇ ਨੇ ਕਿ ਜੇ ਪਰਮੇਸ਼ਰ ਹੈ ਤਾਂ ਦਿਖਾਉਣਾ ਕਰੋ। ਅਤੇ ਫਿਰ ਜਿਹੜੇ ਵਿਦਵਾਨ ਮਹਾਂਪੁਰਖ ਨੇ ਉਹ ਦੱਸਦੇ ਨੇ ਕਿ ਜਿਹੜੀ ਵਸਤੂ ਦਿਸਦੀ ਹੋਵੇ ਉਹ ਤਾਂ ਨਾਸ਼ ਹੋਣ ਵਾਲੀ ਹੈ। ਜਿਵੇਂ ਇਹ ਸੰਸਾਰ ਆਪਾਂ ਵੇਖ ਰਹੇ ਹਾਂ, ਆਪਾਂ ਸਾਰੀ ਕੁਦਰਤ ਨੂੰ ਇਹਨਾਂ ਅੱਖਾਂ ਦੇ ਨਾਲ ਵੇਖ ਰਹੇ ਹਾਂ, ਜਿਹੜੇ ਇਹ ਬਾਹਰੀ ਅੱਖਾਂ ਦੇ ਨਾਲ ਚੀਜ਼ ਦਿਸਦੀ ਹੋਵੇ ਉਹ ਨਾਸ਼ ਹੋ ਜਾਂਦੀ ਹੈ। ਇਸ ਲਈ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਅੰਦਰ ਵਾਕ ਆਏ ਨੇ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਦਸੰਦੋ ਮਾਂ ਪਿਰੀ, ਜਿਸ ਦੇ ਨਾਲ ਮੇਰਾ ਪਤੀ ਪਰਮੇਸ਼ਰ ਵਾਹਿਗੁਰੂ ਦਿਸਦਾ ਹੈ ਉਹ ਅੱਖੜੀਆਂ ਹੋਰ ਹਨ। ਉਹ ਅੰਤਰੀਵ ਅੱਖਾਂ ਸੇਵਾ ਔਰ ਸਿਮਰਨ ਕਰਦਿਆਂ ਹੋਇਆਂ ਪ੍ਰਾਪਤ ਹੁੰਦੀਆਂ ਨੇ। ਇਸ ਲਈ ਜਿਹੜਾ ਹਿਰਦੇ ਰੂਪੀ ਘਰ ਦੇ ਅੰਦਰ ਮਨੁੱਖ ਦੀ ਬਿਰਤੀ ਜੁੜਨੀ, ਜਿਵੇਂ ਇੱਕ ਵਿਦਾਂਤ ਮਤ ਦੇ ਅੰਦਰ ਇੱਕ ਮਹਾਨ ਸਾਧੂ ਬਿਰਤੀ ਵਾਲੇ ਮਹਾਂਪੁਰਖ ਹੋਏ ਨੇ ਜਿਨ੍ਹਾਂ ਦਾ ਨਾਮ ਕਵੀ ਅਨਾਥ ਜੀ ਕਰਕੇ ਲਿਖਿਆ ਹੈ। ਅਨਾਥ ਕਵੀ ਜੀ ਨੇ ਇੱਕ ਗ੍ਰੰਥ ਵਿਚਾਰ ਮਾਲਾ ਉਹਨਾਂ ਦਾ ਹੈ, ਉਸ ਦੇ ਅੰਦਰ ਪਾਵਨ ਵਾਕ ਲਿਖੇ ਹਨ ਕਿ ਰਾਮ ਮਇਆ ਸਤਿਗੁਰ ਦਇਆ ਸਾਧ ਸੰਗ ਜਬ ਹੋਏ, ਕਿ ਜਦੋਂ ਜਿਹੜੇ ਕੋਈ ਸ੍ਰੇਸ਼ਟ ਮਹਾਂਪੁਰਖ ਨੇ ਉਹਨਾਂ ਦੀ ਜਦੋਂ ਸੰਗਤ ਹੋ ਜਾਂਦੀ ਹੈ। ਸਾਧੂ ਦਾ ਅਰਥ ਸਿਰਫ ਇਹ ਨਹੀਂ ਹੁੰਦਾ ਕਿ ਕੋਈ ਦੂਰ ਦੁਰਾਡੇ ਬੈਠਾ ਹੋਇਆ, ਕੋਈ ਬਹੁਤ ਉੱਚਾ ਪਲੰਘ ਲਾ ਕੇ ਬੈਠਾ ਹੋਇਆ ਮਨੁੱਖ। ਸਾਧੂ ਇੱਕ ਕੰਬਲ ਵਾਲਾ ਵੀ ਹੋ ਸਕਦਾ ਹੈ, ਉਹਨੇ ਫਟੇ ਪੁਰਾਣੇ ਕੱਪੜੇ ਪਾਏ ਹੋਵਣਗੇ, ਕੋਈ ਬਹੁਤੇ ਹਾਰ ਸ਼ਿੰਗਾਰ ਵੀ ਨਹੀਂ ਲਾਏ ਹੋਣਗੇ, ਉਹ ਵੀ ਸਾਧੂ ਹੋ ਸਕਦਾ ਹੈ। ਕਿਉਂਕਿ ਇੱਕ ਸਾਧ ਹੋਣਾ ਬਾਹਰੀ ਅਵਸਥਾ ਨਹੀਂ, ਇਹ ਇੱਕ ਅੰਤਰੀਵ ਅਵਸਥਾ ਹੈ। ਜਿਸ ਨੇ ਆਪਣੇ ਮਨ ਨੂੰ ਸਾਧਿਆ ਹੋਵੇ, ਸਾਧ ਸਾਧ ਕਰਕੇ ਐਸਾ ਇੱਕ ਪਰਪੱਕ ਕਰ ਲਿਆ ਕਰੇ ਕਿ ਉਹ ਕਦੇ ਵੀ ਡੋਲੇ ਨਾ, ਉਹ ਅਸਲ ਦੇ ਵਿੱਚ ਹੈ ਸਾਧੂ। ਇਸ ਪ੍ਰਕਾਰ ਕਵੀ ਅਨਾਥ ਜੀ ਆਖਦੇ ਨੇ ਕਿ ਸਾਧ ਸੰਗ ਜਬ ਹੋਏ, ਜਬ ਦਾ ਅਰਥ ਹੈ ਜਦੋਂ, ਜੀਵਨ ਭੋਗਦਿਆਂ ਭੋਗਦਿਆਂ ਜਦੋਂ ਮਨੁੱਖ ਨੂੰ ਕਿਸੇ ਚੰਗੇ ਮਨੁੱਖ ਦੀ ਸੰਗਤ ਹੁੰਦੀ ਹੈ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਰਾਮ ਮਇਆ ਸਤਿਗੁਰ ਦਇਆ, ਉਹ ਜਿਹੜੇ ਸਾਧੂ ਨੇ ਉਹ ਸਾਨੂੰ ਸਤਿਗੁਰਾਂ ਨੂੰ ਮਿਲਾਉਂਦੇ ਨੇ, ਸਤਿਗੁਰੂ ਜੀ ਫਿਰ ਦਇਆ ਕਰਦੇ ਨੇ।
ਕਿਸੇ ਮਨੁੱਖ ਨੂੰ ਕਿਸੇ ਚੀਜ਼ ਦੀ ਲੋੜ ਹੈ, ਉਸ ਦੀ ਪੂਰਤੀ ਕਰ ਦੇਣੀ, ਇਸ ਦਾ ਨਾਮ ਹੈ ਦਇਆ। ਅਤੇ ਸਾਨੂੰ ਕੀ ਲੋੜ ਹੈ? ਸਾਨੂੰ ਲੋੜ ਹੁੰਦੀ ਹੈ ਜੀਵਨ ਸਵਾਰਨ ਦੀ, ਅਤੇ ਜਿਹੜੇ ਸਤਿਗੁਰੂ ਨੇ ਉਹ ਸਾਡੇ ਉੱਪਰ ਫਿਰ ਦਇਆ ਕਰਦੇ ਨੇ, ਦਇਆ ਕਰਕੇ ਸਾਨੂੰ ਸਿੱਧੇ ਰਸਤੇ 'ਤੇ ਤੋਰਦੇ ਹਨ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਰਾਮ ਮਯਾ, ਜਿਹੜਾ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਹੈ, ਉਸ ਦੀ ਸਾਡੇ ਉੱਪਰ ਮਯਾ ਮਿਹਰ ਹੁੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ? ਤਬ ਪ੍ਰਾਣੀ ਜਾਣੈ ਕਸ਼ੂ ਰਹਿਓ ਵਿਖੇ ਰਸ ਭੋਏ, ਕਿ ਜਦੋਂ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਦੋਂ ਬਾਅਦ ਮਨੁੱਖ ਨੂੰ ਸਮਝ ਸੋਝੀ ਪ੍ਰਾਪਤ ਹੁੰਦੀ ਹੈ ਕਿ ਮੈਂ ਜਿਹੜੇ ਵਿਸ਼ੇ ਵਿਕਾਰ ਨੇ ਉਹਨਾਂ ਦੇ ਵਿੱਚ ਹੀ ਮਸਤ ਹੋਇਆ ਫਿਰਦਾ ਸੀ। ਤਬ ਪ੍ਰਾਣੀ ਜਾਣੈ ਕਸ਼ੂ, ਉਦੋਂ ਫਿਰ ਇਹ ਜਾਣੈ ਮੈਨੇ ਜਾਣ ਲੈਂਦਾ ਹੈ ਕਿ ਮੈਂ ਤਾਂ ਬ੍ਰਹਮ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂਕਿ ਜਿਹੜੀ ਸੰਗਤ ਹੈ, ਇਸ ਦਾ ਮਨੁੱਖ ਦੇ ਮਨ ਦੇ ਉੱਪਰ ਬਹੁਤ ਗਹਿਰਾ ਅਸਰ ਹੁੰਦਾ ਹੈ। ਵਿਦਵਾਨ ਇਸ ਦਾ ਉਦਾਹਰਣ ਦਿੰਦੇ ਨੇ ਕਿ ਜਿਵੇਂ ਇੱਕ ਬਹੁਤ ਕਠੋਰ ਪੱਥਰ ਹੋਵੇ, ਅਤੇ ਜਿਹੜਾ ਕਠੋਰ ਪੱਥਰ ਹੈ ਉਸ ਦੇ ਉੱਪਰ ਹੀ ਜੇ ਲਗਾਤਾਰ ਇੱਕ ਇੱਕ ਬੂੰਦ ਡਿੱਗਦੀ ਰਹੇ, ਅਤੇ ਉਹ ਇੱਕ ਇੱਕ ਜਿਹੜੀ ਬੂੰਦ ਹੈ ਉਹ ਵੀ ਉਸ ਪੱਥਰ ਨੂੰ ਪਾੜਨ ਦੀ ਸਮਰੱਥਾ ਰੱਖਦੀ ਹੈ, ਉਹ ਵੀ ਉਸ ਦੇ ਵਿੱਚ ਸੁਰਾਖ ਕਰ ਦੇਵੇਗੀ। ਉਸੇ ਪ੍ਰਕਾਰ ਹੀ ਮਨੁੱਖ ਹੈ, ਜੇ ਮਨੁੱਖ ਨੂੰ ਕਿਸੇ ਚੰਗੇ ਮਨੁੱਖ ਦੀ ਸੰਗਤ ਹੋ ਜਾਵੇ, ਵਿਚਾਰਾਂ ਸੁਣਦਿਆਂ ਸੁਣਦਿਆਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਮਨ ਦੇ ਉੱਪਰ ਐਸਾ ਗਹਿਰਾ ਅਸਰ ਪੈਂਦਾ ਹੈ ਕਿ ਜਿਹੜਾ ਮਨੁੱਖ ਕੇਸਾ ਧਾਰੀ ਨਹੀਂ, ਉਹ ਕੇਸ ਰੱਖਣ ਦੇ ਲਈ ਤਿਆਰ ਹੋ ਜਾਂਦਾ ਹੈ। ਜਿਵੇਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਮਹਾਨ ਸਿੱਖ ਕੌਮ ਦੇ ਵਿੱਚ ਕਵੀ ਹੋਏ ਨੇ, ਜਿਨ੍ਹਾਂ ਨੇ ਗੁਰਸਿੱਖਾਂ ਨੂੰ ਤਕਰੀਬਨ 7-8 ਗ੍ਰੰਥ ਲਿਖ ਕੇ ਦਿੱਤੇ ਨੇ, ਜਿਨ੍ਹਾਂ ਵਿੱਚੋਂ ਕੁਝ ਫਾਰਸੀ ਭਾਸ਼ਾ ਦੇ ਵਿੱਚ ਨੇ ਔਰ ਕੁਝ ਜਿਹੜੀ ਪੰਜਾਬੀ ਬ੍ਰਿਜ ਭਾਸ਼ਾ ਹੈ ਉਸ ਦੇ ਵਿੱਚ ਨੇ। ਭਾਈ ਨੰਦ ਲਾਲ ਜੀ ਨੇ ਐਸੇ ਇੱਕ ਬਚਨ ਲਿਖੇ ਨੇ ਕਿ ਜਿਹੜਾ ਕੋਈ ਪਰਿਵਾਰ ਗੁਰੂ ਦੇ ਨਾਲ ਜੁੜਿਆ ਹੋਵੇ, ਸਮਾਂ ਪਾ ਕੇ ਕਹਿੰਦੇ ਕੀ ਹੋਵੇ ਕਿ ਜਿਹੜੇ ਦਾਦਾ ਔਰ ਪਿਓ ਹੈ ਉਹ ਤਾਂ ਕਹਿੰਦੇ ਕੇਸਾਧਾਰੀ ਹੋਵਣ, ਅਤੇ ਉਹਨਾਂ ਦੀ ਅੱਗੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਕੇਸਾਂ ਤੋਂ ਜੇ ਮੁਨਕਰ ਹੋ ਕਰਕੇ ਪਤਿਤ ਹੋ ਜਾਵੇ, ਅਤੇ ਉਹਨਾਂ ਲਈ ਕਹਿੰਦੇ ਇਹ ਇੱਕ ਉਦਾਹਰਣ ਬਣਦੀ ਹੈ ਕਿ ਜਿਵੇਂ ਇੱਕ ਬਹੁਤ ਉੱਚਾ ਲੰਮਾ ਕੋਈ ਬੌੜ ਦਾ ਜਿਹੜਾ ਦਰਖਤ ਉਹ ਖੜ੍ਹਾ ਹੋਵੇ ਅਤੇ ਉਹ ਅਚਾਨਕ ਸੁੱਕ ਗਿਆ ਹੋਵੇ, ਅਤੇ ਉਸ ਘਰ ਦੇ ਅੰਦਰ ਤਾਂ ਇਸ ਪ੍ਰਕਾਰ ਹੁੰਦਾ ਕਿ ਜਿਹੜੀ ਗੁਰਸਿੱਖੀ ਦੀ ਇੱਕ ਜੋ ਨੀਂਹ ਹੈ ਜਾਂ ਗੁਰਸਿੱਖੀ ਦਾ ਜਿਹੜਾ ਬੂਟਾ ਹੈ ਉਹ ਮਾਨੋ ਸੁੱਕ ਗਿਆ ਹੈ। ਜਿਸ ਘਰ ਦੇ ਅੰਦਰ ਜਿਹੜੇ ਪਿਓ ਦਾਦੇ ਤਾਂ ਕੇਸਾਧਾਰੀ ਹੋਵਣ ਅਤੇ ਅੱਗੇ ਆਉਣ ਵਾਲੀ ਪੀੜ੍ਹੀ ਕੇਸਾਂ ਤੋਂ ਮੁਨਕਰ ਹੋ ਜਾਵੇ। ਅਤੇ ਨਾਲ ਹੀ ਭਾਈ ਨੰਦ ਲਾਲ ਜੀ ਨੇ ਦੂਸਰਾ ਉਦਾਹਰਣ ਦਿੱਤਾ ਹੈ ਕਿ ਜੇਕਰ ਕੋਈ ਪਰਿਵਾਰ ਗੁਰੂ ਦੇ ਨਾਲ ਨਾ ਵੀ ਜੁੜਿਆ ਹੋਵੇ, ਉਹਦੇ ਪਿਓ ਦਾਦੇ ਪਿਛਲੀ ਪੀੜ੍ਹੀ ਕੇਸਾਧਾਰੀ ਨਾ ਹੋਵੇ ਅਤੇ ਆਉਣ ਵਾਲੀ ਪੀੜ੍ਹੀ ਕੇਸਾਧਾਰੀ ਹੋ ਗਈ ਹੋਵੇ, ਅਤੇ ਕਹਿੰਦੇ ਇਹ ਮਾਨੋ ਇਸ ਪ੍ਰਕਾਰ ਹੈ ਕਿ ਜਿਵੇਂ ਬਹੁਤ ਵੱਡਾ ਇੱਕ ਦਰਖਤ ਅਚਾਨਕ ਹਰਾ ਹੋ ਗਿਆ ਹੋਵੇ, ਬੜੇ ਲੰਮੇ ਸਮੇਂ ਤੋਂ ਉਹ ਸੁੱਕਿਆ ਹੋਇਆ ਸੀ, ਉਸੇ ਪ੍ਰਕਾਰ ਹੀ ਜਿਹੜਾ ਗੁਰਸਿੱਖੀ ਦਾ ਬੂਟਾ ਹੈ ਇਹ ਕੇਸਾਂ ਦੇ ਨਾਲ ਹਰਿਆ ਹੁੰਦਾ। ਚਾਹੇ ਗੁਰਬਾਣੀ ਪੜ੍ਹਨੀ, ਸੇਵਾ ਕਰਨੀ, ਗੁਰੂ ਘਰ ਆਉਣ ਕਰਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ, ਇਹ ਸਾਰੀਆਂ ਸਫਲੇ ਹਨ। ਕਿਉਂਕਿ ਪਾਵਨ ਗੁਰਬਾਣੀ ਇੱਕ ਇਹ ਬਿਆਨ ਕਰਦੀ ਹੈ ਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਉਹ ਜਿਨ ਜਿਨ ਦਾ ਵਿਦਵਾਨ ਅਰਥ ਕਰਦੇ ਨੇ ਉਹ ਭਾਵੇਂ ਸਿੱਖ ਹੋਵੇ ਚਾਹੇ ਉਹ ਜਿਨ ਦਾ ਅਰਥ ਹੈ ਹਿੰਦੂ ਹੋਵੇ,
ਜਿਨ ਜਿਨ ਦਾ ਅਰਥ ਕਰਦੇ ਨੇ ਉਹ ਭਾਵੇਂ ਯਹੂਦੀ ਹੋਵੇ ਚਾਹੇ ਉਹ ਜੈਨ ਮਤ ਦੇ ਵਿੱਚ ਪੈਦਾ ਹੋਇਆ ਹੋਵੇ। ਜਿਨ ਜਿਨ ਦਾ ਅਰਥ ਕਰਦੇ ਨੇ ਜਿਵੇਂ ਮੁਸਲਮਾਨਾਂ ਦੇ ਅੰਦਰ ਦੋ ਵੱਡੇ ਫਿਰਕੇ ਮੰਨੇ ਜਾਂਦੇ ਨੇ, ਸ਼ੀਆ ਔਰ ਸੁੰਨੀ। ਉਹਨਾਂ ਵਿੱਚੋਂ ਕਹਿੰਦੇ ਕੋਈ ਵੀ ਨਾਮ ਜਪੇ, ਜਿਨ ਜਿਨ ਨਾਮ ਧਿਆਇਆ ਤਿੰਨ ਕੇ ਕਾਜ ਸਰੇ। ਉਹਨਾਂ ਦੇ ਜਿਹੜੇ ਇਸ ਲੋਕ ਦੇ ਔਰ ਪਰਲੋਕ ਦੇ ਜਿਹੜੇ ਕਾਰਜ ਨੇ ਉਹ ਸਵਰ ਜਾਂਦੇ ਨੇ। ਇਸ ਲਈ ਜੇਕਰ ਇਹ ਸਾਰਾ ਕੁਝ ਸਫਲਾ ਹੈ, ਗੁਰੂ ਕੀ ਸੇਵਾ ਕਰਨੀ, ਗੁਰੂ ਕੇ ਲੰਗਰ ਵਿੱਚ ਸੇਵਾ ਕਰਨੀ, ਇਹ ਸਾਰੀਆਂ ਹੀ ਸਫਲ ਯੋਗ ਹਨ। ਪਰ ਇਸ ਦੇ ਨਾਲ ਨਾਲ ਜਿਸ ਨੋਟ ਦੇ ਉੱਪਰ ਕਿਸੇ ਦੇਸ਼ ਦੀ ਮੋਹਰ ਨਾ ਲੱਗੀ ਹੋਵੇ, ਉਹ ਜਿਹੜਾ ਨੋਟ ਚਾਹੇ 2000 ਦਾ ਹੋਵੇ ਉਸ ਨੂੰ ਖੋਟਾ ਆਖਿਆ ਜਾਂਦਾ, ਉਸ ਨੂੰ ਨਕਲੀ ਨੋਟ ਆਖਿਆ ਜਾਂਦਾ। ਉਸੇ ਪ੍ਰਕਾਰ ਹੀ ਜਿਹੜੇ ਗੁਰੂ ਕੇ ਕੇਸ ਹਨ, ਇਹ ਹਨ ਗੁਰੂ ਕੀ ਮੋਹਰ, ਇਹਨਾਂ ਨੂੰ ਗੁਰੂ ਦੀ ਮੋਹਰ ਆਖਿਆ ਜਾਂਦਾ ਹੈ। ਅਤੇ ਇਸ ਸਰੀਰ ਰੂਪੀ ਨੋਟ ਦੇ ਉੱਪਰ ਜਿਹੜੀ ਕੇਸਾਂ ਰੂਪੀ ਮੋਹਰ ਹੈ ਇਹ ਜ਼ਰੂਰ ਲੱਗੀ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਕਾ ਉਪਦੇਸ਼ ਹੈ ਕਿ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਹ ਆਪ ਹੀ ਸਾਬਤ ਸੂਰਤ ਦਸਤਾਰ ਸਿਰਾ। ਜਿਵੇਂ ਜਦੋਂ ਅਵਤਾਰਾਂ ਦਾ ਭਿੰਨਤਾ ਕਰਦੇ ਨੇ ਤਾਂ ਉਦੋਂ ਵੀ ਸੰਪਰਦਾ ਵਿੱਚ ਇਹ ਗੱਲ ਦੱਸੀ ਜਾਂਦੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕਰਕੇ ਜਾਂ ਉਹਨਾਂ ਤੋਂ ਪਿੱਛੇ ਜਿੰਨੇ ਵੀ ਕੋਈ ਅਵਤਾਰ ਪੁਰਸ਼ ਇਸ ਸੰਸਾਰ 'ਤੇ ਆਏ ਨੇ, ਜਿਨ੍ਹਾਂ ਵਿੱਚੋਂ ਦੋ ਮੁੱਖ ਰੂਪ ਦੇ ਵਿੱਚ ਆਪਾਂ ਸ਼੍ਰੀ ਰਾਮ ਚੰਦਰ ਜੀ ਔਰ ਦੂਸਰੇ ਸ਼੍ਰੀ ਕ੍ਰਿਸ਼ਨ ਜੀ ਦਾ ਨਾਮ ਲੈਂਦੇ ਹਾਂ, ਅਤੇ ਜਦੋਂ ਇਹਨਾਂ ਅਵਤਾਰਾਂ ਦੀ ਆਪਸ ਵਿੱਚ ਤੁਲਨਾ ਕੀਤੀ ਜਾਂਦੀ ਹੈ ਅਤੇ ਉਸ ਵੇਲੇ ਕੁਝ ਵਖਰੇਵੇਂ ਸਾਹਮਣੇ ਆਉਂਦੇ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿਉਂ ਮਹਾਨ ਸਨ। ਉਹ ਮਹਾਨ ਇਸ ਲਈ ਸਨ ਕਿ ਜਿੰਨੇ ਵੀ ਪਹਿਲੇ ਅਵਤਾਰ ਆਏ ਨੇ ਉਹਨਾਂ ਦੇ ਸਾਰੀ ਉਮਰ ਮੁਖੜੇ ਦੇ ਉੱਪਰ ਦਾੜਾ ਜਿਹੜਾ ਉਹ ਨਹੀਂ ਆਇਆ, ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਹਾਨ ਸੁੰਦਰ ਦਾੜਾ ਪ੍ਰਕਾਸ਼ ਸੀਗਾ। ਅਤੇ ਇਸ ਲਈ ਜੇ ਉਹਨਾਂ ਅਵਤਾਰਾਂ ਦੇ ਕੇਸ ਦਾੜੀ ਨਹੀਂ ਪ੍ਰਕਾਸ਼ ਹੋਏ, ਇਸ ਤੋਂ ਵੀ ਆਪਾਂ ਨੂੰ ਕੋਈ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੇ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ ਅਤੇ ਉਹਨਾਂ ਦੇ ਵਰਗੇ ਹੀ ਅਸੀਂ ਆਪਣਾ ਸਵਰੂਪ ਜਿਹੜਾ ਹੈ ਉਹ ਬਣਾਉਣ ਦਾ ਯਤਨ ਕਰੀਏ, ਕਿਉਂਕਿ ਇੱਕ ਔਲਾਦ ਦੀ ਜਿਹੜੀ ਸ਼ਕਲ ਹੈ ਉਹ ਪਿਤਾ ਦੇ ਨਾਲ ਮਿਲਦੀ ਜੁਲਦੀ ਹੁੰਦੀ ਹੈ ਜਾਂ ਮਾਤਾ ਦੇ ਨਾਲ ਮਿਲਦੀ ਜੁਲਦੀ ਹੁੰਦੀ ਹੈ, ਅਤੇ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੁੱਤਰ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ। ਸਾਡੀ ਜਿਹੜੀ ਸੁਰਤੀ ਔਰ ਬਿਰਤੀ ਹੈ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਮੇਲ ਖਾਂਦੀ ਹੋਵੇ, ਫਿਰ ਹੀ ਅਸੀਂ ਇਸ ਗੁਰੂ ਦੀ ਔਰ ਜਿਹੜੀ ਮਹਾਨ ਵਡਿਆਈ ਹੈ ਉਸ ਤੋਂ ਜਾਣੂ ਹੋ ਸਕਦੇ ਹਾਂ ਅਤੇ ਇਸ ਬਖਸ਼ਿਸ਼ ਦੇ ਅਸੀਂ ਪਾਤਰ ਬਣ ਸਕਦੇ ਹਾਂ। ਸਤਿਗੁਰੂ ਜੀ ਸਾਡੇ ਸਾਰਿਆਂ ਦੇ ਉੱਪਰ ਰਹਿਮਤ ਕਰਨ। ਇਹ ਜੋ ਪਾਵਨ ਮਹੀਨੇ ਦੇ ਅੰਦਰ ਸਤਿਗੁਰੂ ਜੀ ਨੇ ਪਾਵਨ ਉਪਦੇਸ਼ ਜਿਸ ਪ੍ਰਕਾਰ ਕਥਨ ਕਰਦੇ ਨੇ, ਆਪਾਂ ਰਲ ਮਿਲ ਕਰਕੇ ਇਸ ਨੂੰ ਵਿਚਾਰਨ ਦਾ ਯਤਨ ਕਰੀਏ ਔਰ ਨਾਲ ਨਾਲ ਜੋ ਗੁਰਮਤਿ ਦੀਆਂ ਵਿਚਾਰਾਂ ਨੇ ਉਹਨਾਂ ਦੀ ਸਾਂਝ ਆਪਾਂ ਪਾਵਦੇ ਜਾਣਾ ਹੈ। ਸੋ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਜੋ ਕਥਾ ਵਿਚਾਰ ਹੈ ਸ਼੍ਰਵਣ ਕਰਨਾ ਕਰੀਏ ਜੀ। ਮੰਗਿਰ ਮਾਹੇ ਸੋਹੰਦੀਆ ਹਰ ਮੇਰ ਸੰਗ ਬੈਠੜੀਆ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਮੱਘਰ ਮਹੀਨੇ ਦੇ ਵਿੱਚ ਪਾਵਨ ਉਪਦੇਸ਼ ਕਥਨ ਕਰਦੇ ਹਨ ਕਿ ਇਸ ਮਹੀਨੇ ਦੇ ਅੰਦਰ ਕਿਹੜਾ ਮਨੁੱਖ ਸੋਭਾ ਪਾਉਂਦਾ ਹੈ। ਜਿਵੇਂ ਆਪਾਂ ਘਰ ਦੇ ਵਿੱਚੋਂ ਤੁਰਨ ਲੱਗਿਆਂ ਮਨ ਹੀ ਮਨ ਸੋਚਦੇ ਹਾਂ
कि जे असीं किसी जगह दे उपर शहर चले हाँ जां किसी रिश्तेदारी विच चले हाँ ते मन ही मन ख्याल आउंदा है कि साड़ी उत्थे शोभा होवे, साडे कोई वधिया कपड़े वेख करके प्रभावित होवे, साडे वल आकर्षित होवे, ये मन दे अंदर ख्याल हुंदा है। ते सतगुरु जी आखदे ने कि इस मंगर दे महीने दे अंदर कौन शोभा पाउंदा है, हर पिर संग बैठड़िया, ओ मनुख शोभा पाउंदा है जेडे अपने पति परमेशर दी विचारां दे नाल एकमेक होया होवे, जो सतगुरु जी उपदेश करदे हन उस नूं ग्रहण कीता होवे, क्योंकि कोई वस्तु ग्रहण करन दे लई एक चीज़ छड्डनी पैंदी है। मन के चलो किसी भांडे दे विच बहुत गंदा पानी पाया होवे, ते जे उस दे विच साफ पानी पाउणा होवे पहला गंदा पानी कटना पवेगा, जे गंदा पानी ना कटिया ते वह फिर उंदे विच मिक्स हो ही जाना है, ते जां फिर ग्रहण करन दे लई एक दूसरी चीज़ ये हुंदी है कि जिस भांडे विच पानी पाउणा होवे ओ भांडा किसे वनों लीक ना हुंदा होवे, उंदे विच कोई छेद ना होवे, कोई सुराख ना होवे। इसे लई जे असीं कोई गुरु का उपदेश ग्रहण करना है, एक तां असीं अपने मन नूं हौली हौली ईरखा द्वैश लोभ मोह अहंकार आदिक तों असीं इस चिक्कड़ तों खाली करना है, फिर ही जिहड़ा गुरु रूपी जो चंगा पाणी है चंगियां विचारां ने उन्हां दी सानू प्राप्ति होनी है। ते इस दे नाल नाल ही फिर साडे इस हिरदे रूपी भांडे विच छेद ना होवे, भाव कि असीं ये नहीं कि कुछ विचारां सुन करके उस दे उपर शंका पैदा कर लईए कि ये किदां हो सकता है। असल विच हो सब कुछ ही जाता है, साडी बुद्धि उत्थों तक पकड़ नहीं करती। गुरबाणी के बेअंत अर्थ विद्वाना महापुरखा ने आपो अपनी सोच के अनुसार किए ने, जिमें पावन गुरबाणी श्री दसम ग्रंथ के अंदर ये वाक आते हैं कि आप अपनी बुद्ध है जेती वर्णत भिन्न भिन्न तुह तेती, कि जिनी जिनी किसी मनुख की बुद्धि दे विच बल हुंदा है वह उस प्रकार कथन करता है कि परमेशर वाहिगुरु दे विच ये कुछ वडियाईयां ने। जेड़ा शेष नाग है ये अपने मुख तो हर रोज़ हज़ार नाम परमेशर दे नवें तो नवें उचारदा है, ते हर रोज़ हज़ार नाम उचारदा है फिर भी परमेशर दे गुणा दा अंत नहीं पा सकिया। इसलिए ऐसे परमेशर वाहिगुरु दे नाल गुरु रूप जो महान शक्ति है उस दियां विचारां दे नाल एकमेक होण करके ये जेड़ा मनुख है इस संसार दे विच शोभा पावना करदा है। हर पिर संग बैठड़िया, इस प्रकार सतगुरु जी आखदे ने कि जो ऐसियां परमेशर वाहिगुरु शक्तियां वाला है उस दियां शुभ चंगियां विचारां दे नाल बैठना करिए, भाव ग्रहण करना करिए। तिन की शोभा क्या गणी जे साहिब मिलड़िया। असल दे विच गुरबाणी दे विच एक जिहड़ा शब्द है वार वार आउंदा है वह है जे शब्द, वह कई बार जज्जे नूं सिहारी दे नाल आउंदा है, कई बार जज्जे नूं लां दे नाल। ये असल दे विच जे दा ही सारा खेड है कि जेकर इदां हो जावे ते जे साहिब मिल लिया है कि जेड़े जेड़े मनुख अपने साहिब रमे हुए वाहिगुरु परमेशर दे नाल जुड़ गए हन ते तिन की शोभा क्या गणी, उन्हां दी कहिंदे जिहड़ी शोभा है वह बयान नहीं की जा सकती। इतों चल के जदों किसी भी इलाके जाइए तो उत्थे सारे ही संत बाबा वरियाम सिंह जी महापुरखों के गुणगान करते हैं, जदों जाके आखीदा कि असी धूरकोट तो आए हाँ तो धूरकोट हजे मूँह दे विच हुंदा है, तो वह आखते ने कि जिथे संत बाबा वरियाम सिंह जी होए ने
इस लई उन्हां दी जिहड़ी शोभा है उन्हां दे गुणां दी जिहड़ी वडियाई है वह नहीं कथन कीती जा सकती। उनका कारण यह भी है क्योंकि जेडे परमेश्वर वाहिगुरु का रूप हुंदा है वह जेडे महापुरख ने उन्हां दे अंदर सिर्फ गुण ही नहीं हुंदे, किसे विच एक गुण हुंदा किसे विच दो हुंदे ने, क्योंकि कोई भी मनुख सारिया भाषावां सारे जेडे गुण ने उन्हां नूं ग्रहण नहीं कर सकता। पर जेडे साधु महात्मा ने उन्हां दी जेडी आपदी बुद्धि है वह नाश हो जाती है, उस दी जगह ते जेडे गुणा वाला परमेश्वर वाहिगुरु है उस दी बुद्धि ग्रहण हुंदी है। ते वाहिगुरु दी बुद्धि फिर देखो कैसे गुणा वाली है ते उही फिर महापुरखां दी हो जाती है। इसलिए जेडे करनी वाले महापुरख गुरसिख हन उन्हां दी फिर जिहड़ी शोभा वडियाई वह गिणी नहीं जा सकती विचारी नहीं जा सकती। तन मन मौलिया राम स्यो संग साध सहेलड़िया। जिस प्रकार कोई स्त्री अपने सहेलियां दे नाल मिल करके जदों होर कोई मेले आदिक विच जांदे आ उन्हां दी आपस विच ऐसा एक प्रेम हुंदा है कि उन्हां नूं कोई बुला नहीं सकता। इस प्रकार धर्म की दुनिया के विच भी संग साध सहेलड़िया है, जेडे साधु महात्मा रूप सहेलियां सज्जन हन उन्हां दी संगत करन करके मन तन मौलिया राम सिउ, जेड़ा तन सूक्ष्म शरीर और जेड़ा मन है, जां इसे प्रकार जेड़ा तन जेड़ा बाहरी रूप है ते जेड़ा मन सूक्ष्म स्वरूप है ये मौलिया राम सिओ रमे हुए परमेश्वर वाहिगुरु दे नाल मौलिया मेले मिल जाना करता है, मौलन तो भाव प्रफुल्लत हो जाना करता है। फिर क्यों हुंदा है जिमें पहला भी आपां बचन कीते सन कि जेड़ी संगत है इस दा मनुखी मन दे उपर बहुत गहरा असर हुंदा है ते साधु महात्मा दी संगत करद्या करद्या चंगियां विचारां सुनद्या सुनद्या जेड़ा मन और तन ये मनुख दा प्रफुल्लत हो जाना करता है। साध जना ते बाहरी से रहन अकेलड़िया। ते इस दे नाल ही दूसरा उपदेश सतगुरु जी करदे ने, एक तां यह वचन लिखे ने कि जेड़े साधुआं महात्मा की संगत करते ने उन्हां दा जीवन ते शोभा वाला हुंदा है, ते नाल ही लिख दिता कि साध जना ते बाहरी से रहन अकेलड़िया। जेड़े साधु महात्मा की संगत तो बिना ने जेड़े गुरु की संगत तो बिना हन से रहन अकेलड़िया। इकलड़ी का भाव यह है कि एक रह जाना, जिमें देखो कि तुहानू कोई ये शर्त रख देवे कि कोई भयानक जेड़ा शेरां दे नाल घिरिया होया कोई जंगल है उत्थे तुसी कल्लिया ने जाना है ते कल्ला गया मनुख उत्थे दुखी हुंदा है, ते इसलिए अकेलड़ी का अर्थ करदे हन कि दुखी होना से रहन अकेलड़िया। वो इस लोक दे अंदर और परलोक दे अंदर दुखी हो के रहिंदे हन जेड़े गुरु की और साधु महात्मा की संगत नहीं करना करते। तेन दुख ना कबहु उतरे से जम के वस पड़िया। ते ऐसे जेड़े दुखी होए हुए मनुख ने वो इस संसार के अंदर जितना मर्जी जतन कर लैन उन्हां दा जेड़ा मानसिक और शरीरक जेड़ा दुख है वो कदे लै नहीं सकता उतर नहीं सकता ते आखर दे विच वो जमा दे विच वसीकार हुंदे ने से जम कै वस पड़िया। वो वसण दे विच भाव ये हुंदा है कि एक हुंदा है किसे जगह उपर रहना और एक हुंदा है किसे जगह दे उपर बंदी बनाया जाना। ते जेड़े साधु महात्मा ने वो अपनी मौज दे विच धर्मराजे की कचहरी विच चले भी जाते ने वस भी जाते ने, पर उत्थे जेड़ा दूसरी जगह जेड़ा पापी मनुख है
ਉਹਨੂੰ ਉੱਥੇ ਬੰਦੀ ਬਣਾ ਕੇ ਲਿਜਾਇਆ ਜਾਂਦਾ ਹੈ। ਇਸ ਲਈ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਨੇ ਕਿ ਜਿਹੜੇ ਸੰਗਤ ਤੋਂ ਬਿਨਾਂ ਨੇ ਉਹਨਾਂ ਦਾ ਜੀਵਨ ਐਸਾ ਹੁੰਦਾ ਕਿ ਪਹਿਲਾਂ ਤਾਂ ਉਹ ਇਸ ਸੰਸਾਰ ਦੇ ਅੰਦਰ ਦੁਖੀ ਹੋ ਕੇ ਰਹਿੰਦੇ ਹਨ ਅਤੇ ਫਿਰ ਜਦੋਂ ਇਸ ਸੰਸਾਰ ਤੋਂ ਮਰ ਮੁੱਕ ਕੇ ਜਾਂਦੇ ਨੇ ਉਹ ਫਿਰ ਜਮਾਂ ਦੇ ਵਸ ਵਿੱਚ ਪੈਂਦੇ ਹਨ, ਬੰਦੀ ਖਾਂਦੇ ਵਿੱਚ ਪੈਂਦੇ ਹਨ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ। ਜਿਨ੍ਹਾਂ ਜਿਨ੍ਹਾਂ ਮਨੁੱਖਾਂ ਨੇ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਉਚਾਰਨ ਕਰਨਾ ਕੀਤਾ ਹੈ, ਗੁਰਬਾਣੀ ਪੜ੍ਹਨਾ ਕੀਤੀ ਹੈ, ਸੇ ਦਿਸਨ ਨਿਤ ਖੜੀਆ, ਉਹ ਪਰਮੇਸ਼ੁਰ ਵਾਹਿਗੁਰੂ ਦੇ ਸਰੂਪ ਰੂਪੀ ਦਰ ਘਰ ਦੇ ਵਿੱਚ ਬਹੁਤ ਸੋਭਾ ਦੇ ਸਹਿਤ ਹੋ ਕਰਕੇ ਖੜ੍ਹੇ ਦਿਸਦੇ ਹਨ। ਰਤਨ ਜਵੇ ਹਰ ਲਾਲ ਹਰ। ਇਸ ਪ੍ਰਕਾਰ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਦੀ ਸੰਗਤ ਗੁਰੂ ਦੇ ਨਾਲ ਹੋ ਜਾਂਦੀ ਹੈ, ਆਮ ਕਰਕੇ ਮਨੁੱਖ ਨੂੰ ਸੁੰਦਰ ਦਿਸਣ ਦੇ ਲਈ ਜਿਹੜੇ ਸੰਸਾਰੀ ਗਹਿਣੇ ਹਨ ਉਹਨਾਂ ਦੀ ਲੋੜ ਪੈਂਦੀ ਹੈ, ਪਰ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਨੇ ਕਿ ਜਦੋਂ ਗੁਰੂ ਕੀ ਸੰਗਤ ਹੋ ਜਾਂਦੀ ਹੈ ਫਿਰ ਵੀ ਸਾਨੂੰ ਗਹਿਣੇ ਪ੍ਰਾਪਤ ਹੁੰਦੇ ਨੇ, ਪਰ ਉਹ ਗਹਿਣੇ ਕੈਸੇ ਹੁੰਦੇ ਨੇ? ਉਹ ਹਨ ਰਤਨ, ਜਿਹੜੇ ਵੈਰਾਗ ਰੂਪੀ ਰਤਨ ਔਰ ਗਿਆਨ ਰੂਪੀ ਜਿਹੜੇ ਜਵੇਹਰ ਹਨ ਔਰ ਪ੍ਰੇਮ ਰੂਪੀ ਜਿਹੜੇ ਲਾਲ ਨੇ, ਜਾਂ ਰਤਨ ਦਾ ਅਰਥ ਵਿਦਵਾਨ ਕਰਦੇ ਨੇ ਰਤਨਾ, ਜਿੱਥੇ ਸੰਸਾਰੀ ਜਿਹੜੀ ਪ੍ਰੀਤੀ ਹੈ ਉਹ ਖਤਮ ਹੋ ਜਾਵੇ, ਐਸੇ ਜਿਹੜੇ ਗਹਿਣੇ ਹਨ ਉਹ ਮਨੁੱਖ ਨੂੰ ਪ੍ਰਾਪਤ ਹੁੰਦੇ ਨੇ। ਅਤੇ ਨਾਲ ਹੀ ਅੱਗੇ ਬਚਨ ਕਰਦੇ ਹਨ, ਕੰਠ ਤਿਨਾ ਜੜੀਆ। ਜਿਨ੍ਹਾਂ ਦੇ ਕੰਠ ਗਲੇ ਦੇ ਵਿੱਚ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਵਸ ਜਾਂਦਾ ਹੈ, ਉਸ ਗਲੇ ਦੇ ਵਿੱਚ ਫਿਰ ਜਿਹੜੇ ਬਾਹਰੀ ਤੌਰ 'ਤੇ ਜਿਹੜੇ ਹਾਰ ਸ਼ਿੰਗਾਰ ਨੇ ਉਹ ਨਹੀਂ ਪਾਏ ਜਾਂਦੇ, ਉਸ ਦੀ ਜਗ੍ਹਾ 'ਤੇ ਕੰਠ ਤਿਨਾ ਜੜੀਆ, ਇਹ ਜਿਹੜੇ ਰਤਨ ਵੈਰਾਗ ਰੂਪੀ ਜਿਹੜੇ ਰਤਨ ਨੇ, ਗਿਆਨ ਰੂਪੀ ਜਿਹੜੇ ਜਵੇਹਰ ਹਨ ਔਰ ਜਿਹੜੇ ਪ੍ਰੇਮ ਪਰਮੇਸ਼ੁਰ ਵਾਹਿਗੁਰੂ ਦੇ ਨਾਲ ਪ੍ਰੇਮ ਰੂਪੀ ਜਿਹੜੇ ਲਾਲ ਹਨ, ਉਹਨਾਂ ਦੇ ਹਿਰਦੇ ਰੂਪੀ ਗਲੇ ਦੇ ਨਾਲ ਸਜਾਏ ਜਾਂਦੇ ਹਨ, ਲੱਗ ਜਾਂਦੇ ਹਨ। ਨਾਨਕ ਬੰਛੈ ਧੂੜ ਤਿੰਨ ਪ੍ਰਭ ਸਰਣੀ ਕਰ ਪੜੀਆ। ਸਤਿਗੁਰੂ ਜੀ ਦੇਖੋ ਨਿਮਰਤਾ ਦੇ ਵਿੱਚ ਆਣ ਕਰਕੇ ਬਚਨ ਕਰਦੇ ਹਨ ਕਿ ਜਿਹੜੇ ਜਿਹੜੇ ਮਨੁੱਖ ਪਰਮੇਸ਼ੁਰ ਵਾਹਿਗੁਰੂ ਦੀ ਸਰਣੀ ਪੈ ਗਏ ਨੇ, ਨਾਨਕ ਬੰਛੈ ਧੂੜ ਤਿੰਨ, ਉਹਨਾਂ ਦੀ ਅਸੀਂ ਜਿਹੜੀ ਚਰਨ ਧੂੜੀ ਹਾਂ ਉਸ ਨੂੰ ਲੋਚਦੇ ਹਾਂ। ਮੰਗਿਰ ਪ੍ਰਭ ਆਰਾਧਨਾ ਬਹੁੜਨਾ ਜਨਮੜੀਆ। ਜਦੋਂ ਵੀ ਕੋਈ ਮਨੁੱਖ ਕੰਮ ਕਰਦਾ ਹੈ ਤੇ ਉਹ ਕੰਮ ਕਰਨ ਤੋਂ ਹਰ ਇੱਕ ਮਨੁੱਖ ਦੀ ਇੱਛਾ ਹੁੰਦੀ ਹੈ ਕਿ ਮੈਨੂੰ ਫਲ ਕੀ ਪ੍ਰਾਪਤ ਹੋਵੇਗਾ। ਜੇ ਕੋਈ ਮਨੁੱਖ ਕਿਸੇ ਨੂੰ ਆਖੇ ਕਿ ਸਾਡੇ ਇੱਕ ਦਿਹਾੜੀ ਲਾਵੋ, ਉਹ ਆਖਦਾ ਕਿ ਮੈਨੂੰ ਪੈਸੇ ਕਿੰਨੇ ਦੇਵੋਗੇ। ਹਰ ਇੱਕ ਮਨੁੱਖ ਦੀ ਫਲ ਦੀ ਇੱਛਾ ਜ਼ਰੂਰ ਹੁੰਦੀ ਹੈ, ਅਤੇ ਇਸ ਲਈ ਸਤਿਗੁਰਾਂ ਨੇ ਸਾਨੂੰ ਉਪਦੇਸ਼ ਦੇਣ ਤੋਂ ਬਾਅਦ ਫਲ ਤੋਂ ਵਾਂਝੇ ਨਹੀਂ ਰੱਖਿਆ। ਹੁਣ ਫਲ ਦੱਸਦੇ ਨੇ ਕਿ ਜੇ ਇਸ ਮਹੀਨੇ ਦੇ ਅੰਦਰ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਜਿਹੜਾ ਮਨ ਹੀ ਮਨ ਅਰਾਧਨ ਕਰਦਾ ਹੈ ਉਹਨੂੰ ਫਲ ਕੀ ਮਿਲਦਾ ਹੈ? ਉਹਨੂੰ ਕੋਈ ਫਲ ਇਹ ਨਹੀਂ ਮਿਲਦਾ ਕਿ ਆਮ ਜਿਹੜੇ ਸੁੱਖ ਨੇ ਉਹ ਮਿਲ ਜਾਂਦੇ ਨੇ। ਜਿਹੜੇ ਦੁੱਖ ਨੂੰ ਭਗਤਾਂ ਨੇ ਵੀ ਪੁਕਾਰ ਕੇ ਆਖਿਆ ਕਿ ਸਾਨੂੰ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਦਿਵਾਓ, ਉਹ ਜਿਹੜਾ ਦੁੱਖ ਹੈ ਉਹ ਕੱਟਿਆ ਜਾਂਦਾ। ਉਹ ਦੁੱਖ ਕਿਹੜਾ ਹੈ? ਬਹੁੜ ਨਾ ਜਨਮੜੀਆ। ਉਹ ਫਿਰ ਵਾਰ ਵਾਰ ਇਸ ਸੰਸਾਰ ਦੇ ਵਿੱਚ ਜਨਮ ਲੈ ਕੇ ਆਉਂਦੇ ਨਹੀਂ ਔਰ ਮਰਦੇ ਨਹੀਂ, ਕਿਉਂਕਿ ਜਿਹੜੀ ਮੌਤ ਹੈ ਇਹ ਇੱਕ ਬਹੁਤ ਭਿਆਨਕ ਚੀਜ਼ ਹੈ। ਜਿਵੇਂ ਆਪ ਨੇ ਦੇਖਿਆ ਹੋਵੇਗਾ ਕਿ ਇੱਕ ਜੀਵ ਹੁੰਦਾ ਜਿਸ ਨੂੰ ਆਪਾਂ ਬਿੱਛੂ ਆਖਦੇ ਹਾਂ, ਉਹ ਇੱਕ ਬਿੱਛੂ ਕੱਟਣ ਦੇ ਨਾਲ ਬਹੁਤ ਜ਼ਿਆਦਾ ਦੁੱਖ ਹੁੰਦਾ, ਕਈ ਕਈ ਵਾਰ ਮਨੁੱਖ ਦੀ ਮੌਤ ਵੀ ਹੋ ਜਾਂਦੀ ਹੈ। ਅਤੇ ਵਿਦਵਾਨ ਲਿਖਦੇ ਨੇ ਕਿ ਮੌਤ ਦਾ ਦੁੱਖ ਕਿੰਨਾ ਕੁ ਹੁੰਦਾ, ਜਿਵੇਂ ਕੋਈ ਮਨੁੱਖ ਦੇ ਇੱਕੋ ਵਾਰ ਹਜ਼ਾਰ ਵਾਰ ਬਿੱਛੂ ਡੰਗ ਮਾਰ ਦੇਵੇ,
ਅਤੇ ਜਿੰਨਾ ਮਨੁੱਖ ਉਸ ਦੁੱਖ ਉਸ ਮਨੁੱਖ ਨੂੰ ਹੋਵੇਗਾ ਉਹਨਾਂ ਮਨੁੱਖ ਹੁੰਦਾ ਹੈ ਮੌਤ ਆਉਣ ਤੋਂ। ਅਤੇ ਜਾਂ ਫਿਰ ਦੂਸਰਾ ਇਹ ਵੀ ਵਿਦਵਾਨਾਂ ਨੇ ਲਿਖਿਆ ਹੈ ਕਿ ਮੌਤ ਦਾ ਦੁੱਖ ਕਿਤਨਾ ਕੁ ਹੁੰਦਾ ਹੈ ਕਿ ਜਿਵੇਂ ਕੋਈ ਮਨੁੱਖ ਦੇ ਸਰੀਰ ਦੇ ਵਿੱਚ ਕੋਈ ਕੰਡਿਆਂ ਦਾ ਭਰਿਆ ਹੋਇਆ ਛਾਪਾ ਫੇਰ ਦੇਵੇ, ਇੰਨਾ ਦੁੱਖ ਉਸ ਦੇ ਜਿਹੜੇ ਕੋਈ ਹੱਡ ਪੈਰ ਨੇ ਉਹ ਚੀਰੇ ਜਾਣਗੇ। ਅਤੇ ਉਸ ਤਰ੍ਹਾਂ ਦਾ ਜਿਹੜਾ ਦੁੱਖ ਮਨੁੱਖ ਨੂੰ ਮੌਤ ਆਉਣ ਤੋਂ ਹੁੰਦਾ, ਪਾਵਨ ਗੁਰਬਾਣੀ ਦੇ ਵਿੱਚ ਵੀ ਵਾਕ ਲਿਖੇ ਹਨ ਕਿ ਜਿੰਦ ਨਿਮਾਣੀ ਕੱਢੀ ਹੈ ਹੱਡਾਂ ਕੂੰ ਕੜਕਾਏ, ਕਿ ਜਿਹੜੀ ਇਹ ਜਿੰਦ ਜਿਸ ਦੇ ਨਾਲ ਆਪਾਂ ਬੋਲ ਰਹੇ ਹਾਂ, ਆਪਾਂ ਆਖਦੇ ਹਾਂ ਕਿ ਮੇਰੇ ਵਰਗਾ ਕੋਈ ਮਨੁੱਖ ਨਹੀਂ, ਜਿਹੜੇ ਹੰਕਾਰ ਦੇ ਵਿੱਚ ਆਪਾਂ ਭਰੇ ਹੋਏ ਹਾਂ, ਇਹ ਜਿਹੜੀ ਜਿੰਦ ਹੈ ਇਹ ਫਿਰ ਹੱਡਾਂ ਨੂੰ ਕੜਕਾ ਕਰਕੇ ਉਦੋਂ ਜਿਹੜੇ ਹੱਡ ਭੰਨਣੀ ਜਿਸ ਨੂੰ ਆਪਾਂ ਆਖਦੇ ਹਾਂ ਉਹ ਹੋ ਜਾਂਦੀ ਹੈ। ਇਸ ਲਈ ਸਤਿਗੁਰੂ ਜੀ ਇਸ ਪਾਵਨ ਗੁਰਬਾਣੀ ਦਾ ਗਾਇਨ ਕਰਨ ਦਾ ਕੀਰਤਨ ਕਰਨ ਦਾ ਉਪਦੇਸ਼ ਸਾਡੇ ਤਾਂ ਹੀ ਦੱਸਦੇ ਨੇ ਕਿ ਅਰਾਧਨ ਕਰਕੇ ਸਾਨੂੰ ਇਹ ਇੱਕ ਜਿਹੜਾ ਬਹੁੜਨਾ ਜਨਮੜੀਆ ਵਾਰ ਵਾਰ ਜਿਹੜਾ ਜਨਮ ਲੈਣਾ ਇਸ ਦੇ ਗੇੜ ਵਿੱਚ ਨਹੀਂ ਪੈਂਦੇ। ਅਤੇ ਅਰਾਧਨ ਤੋਂ ਇੱਕ ਮਨ ਦੇ ਵਿੱਚ ਖਿਆਲ ਹੈ ਕਿ ਜਿੰਨੇ ਵੀ ਆਪਾਂ ਇਸ ਦਰਬਾਰ ਦੇ ਵਿੱਚ ਗੁਰਸਿੱਖ ਬੈਠੇ ਹਾਂ ਆਪਾਂ ਸਾਰੇ ਹੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ ਅਤੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਪ੍ਰੇਮ ਵੀ ਹੈ ਅਤੇ ਨਾਲ ਨਾਲ ਜਿਨ੍ਹਾਂ ਮਹਾਂਪੁਰਖਾਂ ਦਾ ਇਹ ਪਾਵਨ ਅਸਥਾਨ ਹੈ ਸੰਤ ਬਾਬਾ ਵਰਿਆਮ ਸਿੰਘ ਜੀ ਉਹਨਾਂ ਦੇ ਨਾਲ ਵੀ ਆਪਣਾ ਸਾਰਿਆਂ ਦਾ ਅਥਾਹ ਪ੍ਰੇਮ ਹੈ। ਕਿਸੇ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ, ਕਈਆਂ ਨੇ ਉਹਨਾਂ ਮਹਾਂਪੁਰਖਾਂ ਦੀ ਸੇਵਾ ਵੀ ਕੀਤੀ ਹੋਈ ਹੈ ਅਤੇ ਕੋਈ ਉਹਨਾਂ ਦੇ ਜਿਹੜੇ ਮੇਰੇ ਵਰਗੇ ਗੁਣਾਂ ਤੋਂ ਪ੍ਰਭਾਵਿਤ ਹੋ ਕਰਕੇ ਉਹਨਾਂ ਦੇ ਨਾਲ ਪ੍ਰੇਮ ਕਰਦੇ ਨੇ। ਅਤੇ ਉਹਨਾਂ ਮਹਾਂਪੁਰਖਾਂ ਨੇ ਇੱਕ ਇਸ ਪਾਵਨ ਅਸਥਾਨ 'ਤੇ ਮਰਿਆਦਾ ਬੱਧੀ ਹੈ ਕਿ ਜਦੋਂ ਸਵੇਰ ਦੇ ਜੋ ਦੀਵਾਨ ਹੈ ਉਸ ਦੀ ਸਮਾਪਤੀ ਹੁੰਦੀ ਹੈ ਜਾਂ ਜਿਵੇਂ ਹੁਣ ਸੰਗਰਾਂਦ ਦੇ ਭੋਗ ਤੋਂ ਬਾਅਦ ਵੀ ਇੱਕ ਸ਼ਬਦ ਪੜ੍ਹਿਆ ਜਾਂਦਾ ਹੈ, ਸੰਤ ਜਨਾ ਮਿਲ ਹਰ ਜਸ ਗਾਏ, ਅਤੇ ਵੇਖਣ ਵਿੱਚ ਆਇਆ ਕਿ ਸੰਗਤ ਵਿੱਚੋਂ ਕੋਈ ਬੋਲਦਾ ਹੀ ਨਹੀਂ। ਇੱਥੇ ਜਿਹੜੇ ਵਿਦਿਆਰਥੀ 2-5-7 ਖੜ੍ਹੇ ਹੁੰਦੇ ਆ ਉਹ ਬੋਲ ਕੇ ਚਲੇ ਜਾਂਦੇ ਨੇ ਕਿ ਸਾਡਾ ਗੁਰਬਾਣੀ ਪੜ੍ਹਨ ਦੇ ਵਿੱਚ ਵੀ ਇੰਨਾ ਅਸੀਂ ਬੋਲ ਨਹੀਂ ਸਕਦੇ, ਜਾਂ ਜਦੋਂ ਅਰਦਾਸ ਹੁੰਦੀ ਹੈ ਉਸ ਵੇਲੇ ਵੀ ਜਦੋਂ ਕੋਈ ਵਾਹਿਗੁਰੂ ਸ਼ਬਦ ਬੋਲਿਆ ਜਾਂਦਾ ਹੈ ਜਾਂ ਫਿਰ ਜਦੋਂ ਪਹਿਲਾਂ ਜਿਹੜਾ ਸਲੋਕ ਪੜ੍ਹਿਆ ਜਾਂਦਾ ਹੈ ਉਸ ਵਿੱਚ ਵੀ ਸਾਨੂੰ ਸਾਰਿਆਂ ਨੂੰ ਹਾਜ਼ਰੀ ਲਵਾਉਣੀ ਚਾਹੀਦੀ ਹੈ। ਇਹ ਇੱਕ ਗੁਰਬਾਣੀ ਦਾ ਨਿਰਾਦਰ ਕਰਨ ਦੇ ਬਰਾਬਰ ਹੈ। ਇਸ ਲਈ ਜਿੱਥੇ ਆਪਾਂ ਹੋਰ ਜਿਹੜੀਆਂ ਵਿਚਾਰਾਂ ਬਹੁਤ ਉੱਚੀ ਸੁਣ ਲੈਂਦੇ ਹਾਂ ਕਰ ਲੈਂਦੇ ਹਾਂ, ਉੱਥੇ ਨਾਲ ਹੀ ਜਿਹੜਾ ਇਹ ਸੰਤ ਜਨਾ ਮਿਲ ਹਰ ਜਸ ਗਾਏ ਵਾਲਾ ਸ਼ਬਦ ਵਿਦਿਆਰਥੀ ਗੁਰਸਿੱਖਾਂ ਦੁਆਰਾ ਪੜ੍ਹਿਆ ਜਾਂਦਾ ਹੈ ਇਸ ਵਿੱਚ ਵੀ ਆਪ ਸੰਗਤ ਸਾਰੀ ਹਾਜ਼ਰੀ ਭਰਿਆ ਕਰੋ। ਇਸ ਦੇ ਨਾਲ ਹੀ ਅਸੀਂ ਬਚਨਾਂ ਦੇ ਪਰਪੱਕਤਾ ਔਰ ਗ੍ਰਹਿਣਕਰਤਾ ਹੋ ਸਕਦੇ ਹਾਂ ਕਿ ਪ੍ਰਭ ਆਰਾਧਨਾ ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮੇਸ਼ੁਰ ਵਾਹਿਗੁਰੂ ਨੂੰ ਔਰ ਵਾਹਿਗੁਰੂ ਦੀ ਬਾਣੀ ਨੂੰ ਆਰਾਧਨ ਕੀਤਾ ਹੈ ਉਹਨਾਂ ਦਾ ਵਾਰ ਵਾਰ ਜਨਮ ਨਹੀਂ ਹੁੰਦਾ। ਸੋ ਹੁਣ 1-2 ਸ਼ਬਦ ਗੁਰੂ ਕੇ ਕੀਰਤਨੀਏ ਆਪ ਜੀ ਨੂੰ ਸ਼੍ਰਵਣ ਕਰਵਾਉਣਗੇ। ਕਥਾ ਵਿਚਾਰਾਂ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਆਪ ਸਤਿਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹਨ ਬਖਸ਼ ਲੈਣਾ ਜੀ। ਇਹ ਜੋ ਚੜ੍ਹ ਰਿਹਾ ਮਹੀਨਾ ਆਪਣੇ ਸਾਰੇ ਗੁਰਸਿੱਖਾਂ ਦੇ ਲਈ ਬਹੁਤ ਸੁਖਾਲਾ ਔਰ ਸੁਚੱਜੇ ਢੰਗ ਦੇ ਨਾਲ ਆਵੇ, ਨਾਮ ਬਾਣੀ ਦੇ ਨਾਲ ਜੁੜ ਕਰਕੇ ਆਪਣਾ ਜੀਵਨ ਸਵਾਰ ਸਕੀਏ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਨਾਨਕ ਬੰਛ ਧੂੜ ਦਿਨ ਪ੍ਰਭ ਸਰਣੀ ਦਰ ਪੜੀਆ, ਮੰਗਿਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।